हाँ जी दोस्तों, की हाल चाल, स्वागत है थोड़ा साढ़े यूट्यूब चैनल पर। दोस्तों मेरे सामने तुसी देख रहे हो गार्डन 77 सैक्टर च आप खड़े हाँ। पार्क है सामने, तो आह अपनी कोठी है, पार्क फेसिंग हाउस आप दिखाउण लगे हाँ। अज बहुत ही वधिया डिवेलप एरिया ऑलरेडी, तो पार्क फेसिंग थोनों मैं दस रहा जी। 150 गज से कोठी अपनी, तो कोठी बिल्कुल अपनी नवी नवी तैयार हुई है। अजे तक समान पे देखो बाहर, पत्थर वगैरह जो भी फालतू बच जाता इनू आप 2-4 दिन सारा क्लीयर करा देंगे। फ्रंट एलीवेशन देखो कोठी का एक बार, 22x60 की डिमेंशन है। 150 गज से 4 बैडरूम हाउस अपना बनया हुआ है, 77 सैक्टर मोहाली, नीयर सोहाणा साहब गुरद्वारा, होमलैंड हाइट्स। तो अपनी ये मेन एंट्रेंस है घर की, पार्किंग ते नाल पार्क गार्डन एरिया, तो जिहड़ा अपना गेट आ तुसीं देख सकते हो हैवी गेट है काफ़ी। तो बहुत ही वधिया तरीके नाल ये घर तैयार किया होया, ग्रेनाइट तुसीं पार्किंग च देख सकते हो, बहुत ही वधिया हैवी व्हीकल तुसीं अपना इत्थे आराम नाल खड़ा कर सकते हो। फिनिशिंग बहुत चंगी है, बहुत वधिया फिनिशिंग है, सूरज विच्चों नज़र आ रहा तुसीं देख रहे हो कैमरे च। सामने एक छोटा जिहा गार्डन, इस गार्डन विच भी तुसीं अपने हिसाब नाल कोई दरख्त या छोटे मोटे बूटे लगा सकते हो। सामने तुहाडे पार्क है ही है। यह है जी अपना घर अज दा, ते फ्रंट का डिजाइन जो टाइल वर्क किया हुआ है, विंडो ते तुसीं देख सकते हो बॉर्डर एक तैयार किया हुआ है, बड़ा सोहना वर्क है। ये वुडन का काम मैं खास करके कहूँगा, इस घर च बहुत वधिया होया है। वीडियो पूरी देखियो, तुहानू वुडन वर्क मैं बहुत चंगी तरीके नाल दिखाऊंगा। कोशिश करांगा भी थोनू चंगी तरह डिटेल देइए। तो आप देखो जिहड़ियां बेड़े विच स्टेयर्स ने जो फर्स्ट फ्लोर ते जा रहे हैं, आप उत्थे दिखा रहे थोनू, इत्थे भी तुहानू स्टोरेज मिल जाएगी काफ़ी, जो कि एक बहुत ही वधिया तरीके वुडन वर्क करके तैयार की हुई है। कोई स्पेस है तो मेन एंट्रेंस कर दी, डबल एंट्रेंस रहेगी जी। आप पहला ये वाला देखते हैं, ये डोर तो आप अंदर चलते हैं जी। बहुत ही वधिया फिनिशिंग मैं थोड़ा दिखाउनी है, चंगी तरह चेक करो फिनिशिंग देखो एक बार। रूह नाल काम करिया होया पूरा, वुडन वर्क जो किया हुआ रूह नाल। जिवें आप अंदर एंट्री करते हैं जी, ड्राइंग डाइनिंग एरिया आप आ चुके हैं। ड्राइंग डाइनिंग एरिया आप आ चुके हैं जी, बहुत ही वधिया। तो जी टाइल नीचे यूज़ की हुई है, जॉनसन कंपनी की टाइल आप यूज़ की हुई है जी, 4x4 की यह टाइल है। तो इसका जी आप डिमेंशन की गल करिए ड्राइंग डाइनिंग की, 11x28 यदि डिमेंशन है, काफ़ी खुला डुला एरिया है जी। मैं पिछों तो एक बार खड़ के थोड़ा पूरी निगाह मरा तो अभी देखो कि खुला एरिया, क्योंकि जी प्लॉट की डिमेंशन है जी लंबाई है वो 60 है, 60 फुट की लंबाई है, 22x60, ओबियस है भी बहुत वधिया खुला डुला थोड़ा ड्राइंग डाइनिंग मिल जाएगा। देखो मेरे पैरों को इत्थे तक पूरी डिमेंशन देखो एक बार चेक करो। ये सामने विंडो बहुत वधिया डेस्टिनेशन है, ये मोहाली 77 सैक्टर। तो इसे ड्राइंग डाइनिंग नाल अटैच तुहानूं वाशरूम भी मिलेगा जी, कॉमन वाशरूम जो बैडरूम नाल अटैच रहेगा इस बैडरूम नाल, मैं बाद च दिखाउणा तुहानूं। आ अपना सैकेंड बैडरूम, तो आ ड्राइंग डाइनिंग नाल अटैच रहेगी किचन। तो बहुत ही वधिया किचन का डिजाइन है, 7.5x12 इहदी डिमेंशन है, मॉडुलर किचन जिहनूं आपां कह दिंदे आ जी, प्रॉपर तैयार है, कोई कमी नहीं नज़र आउंदी इहदे च आपां नूं। फॉल सीलिंग ते डिजाइन, तो जदों आपां किचन च एंट्री करदे आ तुसीं इत्थे देखो एक आ वुडन वर्क जो किया हुआ है,
ਇਹ ਤੋਂ ਬਿਨਾਂ ਸਰ ਵੀ ਸਕਦਾ ਸੀਗਾ, ਪਰ ਆਪਣੇ ਵੀਰ ਨੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਤਿਆਰ ਕੀਤਾ ਕਿਚਨ ਨੂੰ। ਬੰਦਾ ਕਹਿੰਦਾ ਵੀ ਕੋਈ ਕਮੀ ਨਹੀਂ ਛੱਡਣੀ। ਦੇਖੋ ਜੀ, ਕਰੋ ਚੈੱਕ, ਗ੍ਰੇਨਾਈਟ ਲੱਗਿਆ ਹੋਇਆ, ਪ੍ਰੋਪਰ ਹੈਵੀ ਵਰਕ ਹੈ। ਕਿਉਂਕਿ ਜਦੋਂ ਇੱਕ ਵਾਰ ਘਰ ਦਾ ਕੋਈ ਆਪਾਂ ਸੋਹਣਾ ਦਰਵਾਜ਼ਾ ਹੀ ਕਰ ਦਿੰਦੇ ਹਾਂ ਤਿਆਰ, ਤਾਂ ਸਾਰਾ ਘਰ ਇਹ ਤਿਆਰ ਵਧੀਆ ਤਰੀਕੇ ਨਾਲ ਕਰਨਾ ਪੈਂਦਾ ਹੈ। ਉਸ ਹਿਸਾਬ ਨਾਲ ਬੰਦੇ ਨੇ ਸਾਰਾ ਘਰ, ਜਿਵੇਂ ਆਪਾਂ ਮੇਨ ਐਂਟਰੈਂਸ ਹੀ ਦੇਖੀ ਸੀ ਘਰ ਦੀ, ਉੱਥੋਂ ਤੋਂ ਲੈ ਕੇ ਪੂਰਾ ਘਰ ਜਦੋਂ ਮੈਂ ਚੈੱਕ ਕੀਤਾ, ਇਹ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਕੋਈ ਕਮੀ ਨਹੀਂ ਘਰ 'ਚ। ਫਿਨਿਸ਼ਿੰਗ ਬਹੁਤ ਗੁੱਡ ਹੈ, ਸਪੇਸ ਤੁਸੀਂ ਦੇਖੋ ਪ੍ਰੋਪਰ ਤੁਹਾਨੂੰ ਇੱਥੇ ਮਿਲੇਗੀ, ਡਬਲ ਸਿੰਗ ਮਿਲ ਜਾਣਗੇ, ਅਤੇ ਜੈਗੁਆਰ ਦੀ ਫਿਟਿੰਗ ਆਪਾਂ ਕਰਕੇ ਦੇਵਾਂਗੇ। ਇਹ ਬੈਕ ਵਾਲਾ ਵਿਹੜਾ ਹੈ, ਪਿੱਛੇ ਵਾਲਾ ਇਹ ਬਾਅਦ 'ਚ ਦਿਖਾਉਣਾ ਤੁਹਾਨੂੰ। ਇਹਦੇ ਟਾਪ ਤੁਹਾਨੂੰ ਇੱਦਾਂ ਹੀ ਦੇ ਰਹੇ ਹਾਂ ਆਪਾਂ, ਬਸ ਇੱਕ ਫਿਟਿੰਗ ਤੁਹਾਨੂੰ ਅਲੱਗ ਤੋਂ ਟੈਪਸ ਵਗੈਰਾ ਲਾ ਕੇ ਦੇਵਾਂਗੇ, ਐਵੇਂ ਬਾਥ ਫਿਟਿੰਗ ਵੀ ਪ੍ਰੋਪਰ ਕਰਕੇ ਦੇਵਾਂਗੇ। ਅਤੇ ਇਹ ਫਸਟ ਬੈਡਰੂਮ ਜੋ ਤੁਹਾਨੂੰ ਦਿਖਾ ਰਹੇ ਹਾਂ ਜੀ, ਬਹੁਤ ਵਧੀਆ ਇਹਦਾ ਸਾਈਜ਼ ਹੈ। ਜਿਹਦਾ ਆਪਾਂ ਗੱਲ ਕਰੀਏ ਤਾਂ ਸਾਈਜ਼ ਦੀ, 14x12 ਇਸ ਬੈਡਰੂਮ ਦਾ ਸਾਈਜ਼ ਹੈ। 4x4 ਦੀ ਟੈਲ ਯੂਜ਼ ਕੀਤੀ ਹੋਈ ਹੈ ਜੀ, ਜੌਨਸਨ ਕੰਪਨੀ ਦੀ ਟੈਲ ਹੈ ਇਹ। ਫੋਲ ਸੀਲਿੰਗ 'ਤੇ ਪੂਰਾ ਵਧੀਆ ਡਿਜ਼ਾਇਨ, ਤੁਸੀਂ ਆਪ ਚੈੱਕ ਕਰ ਲਓ, ਮੇਰੇ ਬੋਲਣ ਨਾਲ ਕੁਛ ਨਹੀਂ ਹੁੰਦਾ, ਤੁਸੀਂ ਚੈੱਕ ਕਰੋ ਇੱਕ ਵਾਰ ਡਿਜ਼ਾਇਨ ਕਿਵੇਂ ਆ, ਬਹੁਤ ਵਧੀਆ। ਦੇਖੋ ਜੀ, ਅਤੇ ਸਾਹਮਣੇ LED ਪੈਨਲ ਤੁਹਾਨੂੰ ਐਜ਼ ਇਟ ਮਿਲਣਾ ਇਹ। ਫਿਨਿਸ਼ਿੰਗ ਇਹਦੇ 'ਤੇ ਵੀ ਪ੍ਰੋਪਰ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਵੁਡਨ ਵਰਕ ਇਸ ਘਰ 'ਚ ਬਹੁਤ ਵਧੀਆ ਕੀਤਾ ਹੋਇਆ। ਅਤੇ ਅਟੈਚ ਇਹਦੇ ਨਾਲ ਵਾਸ਼ਰੂਮ ਰਹੇਗਾ ਜੀ, ਵਾਸ਼ਰੂਮ ਅਟੈਚ ਰਹੇਗਾ, ਅਤੇ ਨਾਲ ਤੁਸੀਂ ਵਾਰਡਰੋਬਸ ਦੇਖ ਰਹੇ ਹੋ, ਬਹੁਤ ਹੀ ਵਧੀਆ ਸਪੇਸ ਹੈ। ਅਤੇ ਇਸ ਜਦੋਂ ਆਪਾਂ ਐਂਟਰੀ ਕਰਦੇ ਹਾਂ ਵਾਸ਼ਰੂਮ ਵੱਲ ਵੀ, ਤਾਂ ਜਿਵੇਂ ਕਿਚਨ 'ਚ ਮੈਂ ਤੁਹਾਨੂੰ ਦਿਖਾਇਆ ਸੀਗਾ, ਹੈ ਨਾ, ਹਰ ਇੱਕ ਐਂਟਰੀ 'ਤੇ ਬਹੁਤ ਵਧੀਆ ਵੁਡਨ ਵਰਕ ਕੀਤਾ ਹੋਇਆ। ਦੇਖੋ ਜੀ, ਇੱਕ ਅਲੱਗ ਹੀ ਲੁੱਕ ਆ ਜਾਂਦੀ ਹੈ ਘਰ ਦੀ। ਸਪੇਸ ਵਗੈਰਾ ਤੁਹਾਨੂੰ ਇੱਥੇ ਪੂਰੀ ਮਿਲ ਜਾਏਗੀ ਜੀ, ਬਹੁਤ ਵਧੀਆ ਸਪੇਸ ਹੈ। ਇੱਥੇ ਆਪਾਂ ਲਾਈਟ ਵੀ ਲਾਈ ਹੋਈ, ਤਾਂ ਵੀ ਰੋਸ਼ਨੀ ਦੇਖੋ ਤੁਸੀਂ ਕਿੰਨੀ ਵਧੀਆ ਰੋਸ਼ਨੀ ਹੈ। ਅਤੇ ਆਮ ਨਾਲ ਤੁਹਾਡਾ ਅਟੈਚ ਵਾਸ਼ਰੂਮ ਰਹੇਗਾ, ਇੱਕ ਵਿੰਡੋ ਵਾਸ਼ਰੂਮ ਨਾਲ, ਬਾਹਰ ਦੀ ਜੋ ਆਪਣਾ ਵਾਸ਼ਿੰਗ ਏਰੀਆ ਵੱਲ ਹੈ ਉਹ ਤੁਹਾਨੂੰ ਦਿਖ ਰਹੀ ਹੈ ਜੀ। ਇੱਥੇ ਕਾਫੀ ਅੱਛੀ ਰੋਸ਼ਨੀ ਹੈ, ਫਿਰ ਵੀ ਵਾਸ਼ਰੂਮ 'ਚ ਆਪਾਂ ਨੇ ਜੇ ਲਾਈਟ ਨਹੀਂ ਲਾਈ, ਤਾਂ ਵੀ ਦੇਖੋ ਤੁਸੀਂ। ਹੁਣ ਚੱਲਦੇ ਜੀ ਵਾਸ਼ਿੰਗ ਏਰੀਆ ਵੱਲ। ਵਾਸ਼ਿੰਗ ਏਰੀਆ ਬਹੁਤ ਹੀ ਵਧੀਆ ਗ੍ਰੇਨਾਈਟ ਲਾ ਕੇ ਆਪਾਂ ਤਿਆਰ ਕੀਤਾ ਹੋਇਆ, ਤੁਸੀਂ ਇੱਥੇ ਗਮਲੇ ਵਗੈਰਾ ਵੀ ਰੱਖ ਸਕਦੇ ਹੋ। 12x12 ਇਸ ਵਾਸ਼ਿੰਗ ਏਰੀਏ ਦੀ ਡਿਮੈਂਸ਼ਨ ਹੈ, 12x12 ਦਾ ਇਹ ਵਾਸ਼ਿੰਗ ਏਰੀਆ ਹੈ, ਕਿਆ ਬਾਤ ਹੈ। ਆ ਗਈ ਜੀ ਉਹ ਵਿੰਡੋ ਜੋ ਕਿਚਨ ਵੱਲ ਤੁਹਾਨੂੰ ਦਿਖਾਈ ਸੀਗੀ, ਕਿਚਨ ਵਿੰਡੋ। ਅਤੇ ਟੈਂਕ ਤੁਹਾਨੂੰ ਪਾਣੀ ਦਾ ਇੱਥੇ ਸਟੋਰੇਜ ਲਈ ਮਿਲ ਜਾਏਗਾ, ਵੈਸੇ ਲੋੜ ਇੱਥੇ ਪੈਂਦੀ ਨਹੀਂ, ਪਾਣੀ ਤੁਹਾਨੂੰ ਪ੍ਰੋਪਰ ਮਿਲੇਗਾ। ਇਹ ਵਾਸ਼ਰੂਮ ਦੀ ਖਿੜਕੀ ਹੈ ਅਤੇ ਆਪਣੇ ਇਹ ਬੈਡਰੂਮ ਦੀ ਖਿੜਕੀ ਹੈ। ਬਹੁਤ ਵਧੀਆ ਏਰੀਆ। ਸੋ ਚੱਲਦੇ ਹਾਂ ਜੀ ਸੈਕਿੰਡ ਬੈਡਰੂਮ ਵੱਲ। ਆ ਸੈਕਿੰਡ ਬੈਡਰੂਮ ਗਰਾਊਂਡ ਫਲੋਰ 'ਤੇ ਤੁਹਾਨੂੰ ਮਿਲ ਜਾਏਗਾ, 10x14 ਇਹਦੀ ਡਿਮੈਂਸ਼ਨ ਰਹੇਗੀ ਇਸ ਬੈਡਰੂਮ ਦੀ। 10x14 ਦਾ ਬੈਡਰੂਮ ਬਹੁਤ ਹੀ ਵਧੀਆ ਸਾਈਜ਼ ਆ ਜਾਂਦਾ ਦੋਸਤੋ, ਅਤੇ ਬਹੁਤ ਅਲੱਗ ਤਰੀਕੇ ਨਾਲ ਇਹ ਤਿਆਰ ਕੀਤਾ ਹੋਇਆ ਹੈ। LED ਪੈਨਲ ਤੁਹਾਨੂੰ ਇੱਥੇ ਵੀ ਮਿਲ ਰਿਹਾ ਜੀ, ਅਤੇ ਇਹਦੀ ਮੇਨ ਐਂਟਰੈਂਸ ਇਸ ਬੈਡਰੂਮ ਦੀ ਬਾਹਰੋਂ ਵੀ ਹੈ, ਮੈਂ ਤੁਹਾਨੂੰ ਦਿਖਾਇਆ ਸੀ ਨਾ ਬਾਹਰੋਂ ਵੀ ਇਸ ਘਰ ਦੀ ਨੀਚੇ ਤੋਂ ਡਬਲ ਐਂਟਰੈਂਸ ਹੈ, ਅਤੇ ਦਿਖਾ ਦਿੰਦਾ ਤੁਹਾਨੂੰ ਇੱਕ ਵਾਰ। ਆ ਲਓ ਜੀ ਮੇਨ ਐਂਟਰੈਂਸ ਇੱਥੋਂ ਵੀ ਤੁਹਾਡੀ ਹੋ ਜਾਏਗੀ ਇਸ ਬੈਡਰੂਮ ਨਾਲ। ਵਾਰਡਰੋਬਸ ਤੁਹਾਨੂੰ ਮਿਲ ਜਾਣਗੀਆਂ 2, ਕਾਫੀ ਅੱਛੀ ਸਪੇਸ ਹੈ, ਵਿਚਕਾਰ ਤੁਹਾਡਾ ਬੈੱਡ ਲੱਗ ਜਾਏਗਾ।
ਅਤੇ ਕੋਮਨ ਵਾਸ਼ਰੂਮ ਜੋ ਆਪਣਾ ਡਰਾਇੰਗ ਡਾਇਨਿੰਗ ਨਾਲ ਅਟੈਚ ਸੀਗਾ ਉਹ ਵੀ ਤੁਹਾਨੂੰ ਇੱਥੇ ਮਿਲ ਜਾਏਗਾ ਜੀ। ਬਹੁਤ ਹੀ ਵਧੀਆ ਸਾਈਜ਼ ਹੈ 10x5 ਡਿਮੈਂਸ਼ਨ ਇਸ ਵਾਸ਼ਰੂਮ ਦੀ, ਮੇਰੇ ਖਿਆਲ ਨਾਲ ਬਹੁਤ ਹੀ ਵਧੀਆ ਸਾਈਜ਼ ਆ ਜਾਏਗਾ ਤੁਹਾਡੇ ਲਈ। ਇਹ ਇਸ ਘਰ ਦੇ ਅਕੋਰਡਿੰਗ ਬਹੁਤ ਅੱਛਾ ਸਾਈਜ਼ ਹੈ ਇਸ ਵਾਸ਼ਰੂਮ ਦਾ। ਸੋ ਦੋਸਤੋ ਇਹ ਆਪਣਾ ਗਰਾਊਂਡ ਫਲੋਰ ਸੀਗਾ, ਮੈਂ ਫਸਟ ਫਲੋਰ ਦਿਖਾਉਣਾ, ਆਲਮੋਸਟ ਫਸਟ ਫਲੋਰ ਆਪਣਾ ਸੇਮ ਹੀ ਹੈ, ਥੋੜ੍ਹਾ ਬਹੁਤਾ ਵੁਡਨ ਵਰਕ ਹੋਰ ਵੀ ਜ਼ਿਆਦਾ ਘੈਂਟ ਕੀਤਾ ਹੋਇਆ ਫਸਟ ਫਲੋਰ 'ਤੇ, ਉਹ ਤੁਹਾਨੂੰ ਮੈਂ ਚੈੱਕ ਕਰਾਉਣਾ। ਅਤੇ ਆਹ ਦੇਖੋ ਜੀ ਗ੍ਰੇ ਨਾਈਟ ਪ੍ਰੋਪਰ ਸਟੇਅਰਸ 'ਤੇ ਲੱਗਿਆ ਹੋਇਆ, ਸਟੈਪ ਬਹੁਤ ਛੋਟਾ, ਓਕੇ ਆ ਸਟੈਪ ਜਮਾਂ, ਬੰਦਾ ਥੱਕੇਗਾ ਨਹੀਂ ਭਾਵੇਂ ਤੁਸੀਂ ਜਿੰਨੀ ਮਰਜ਼ੀ ਵਾਰ ਪੌੜੀਆਂ ਚੜ੍ਹੋ। ਗ੍ਰੇ ਨਾਈਟ ਲੱਗਿਆ ਹੋਇਆ, ਵਿੱਚ ਵੀ ਡਿਜ਼ਾਇਨ ਦਿੱਤਾ ਹੋਇਆ ਛੋਟਾ ਜਿਹਾ, ਚੈੱਕ ਕਰ ਸਕਦੇ ਹੋ। ਪਹੁੰਚ ਗਿਆ ਜੀ ਫਸਟ ਫਲੋਰ 'ਤੇ ਇੱਕ ਵਾਰ ਫਿਰ ਤੋਂ, ਮੇਨ ਐਂਟਰੈਂਸ ਜੋ ਬਹੁਤ ਹੀ ਵਧੀਆ ਪੋਲਿਸ਼ ਕੀਤੀ ਹੋਈ ਹੈ, ਅਤੇ ਆਹ ਸੈਕਿੰਡ ਫਲੋਰ 'ਤੇ ਜਾ ਰਹੀ ਨੇ ਸਟੇਅਰ 'ਤੇ, ਮੈਂ ਬਾਅਦ 'ਚ ਦਿਖਾਉਣਾ। ਇਹ ਬਾਲਕਨੀ ਆ ਗਈ ਤੁਹਾਡੀ ਫਸਟ ਫਲੋਰ ਦੀ, ਨੀਚੇ ਦਾ ਵਿਊ, ਪਾਰਕ ਸਾਹਮਣੇ ਦਾ ਵਿਊ ਤੁਹਾਡੇ, ਕਿਆ ਬਾਤ ਹੈ। ਇਹ ਡਿਜ਼ਾਇਨ ਜੋ ਨੀਚੇ ਤੋਂ ਨਜ਼ਰ ਆ ਰਿਹਾ ਸੀ ਤੁਹਾਨੂੰ, ਬਿਲਕੁਲ ਨਜ਼ਦੀਕ ਤੋਂ ਦਿਖਾ ਰਿਹਾ ਮੈਂ। ਫਰੰਟ ਐਲੀਵੇਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਆ ਨਜ਼ਰ ਤੋਂ ਆਪਾਂ ਨੇ ਨਜ਼ਰ ਵੱਟੂ ਵੀ ਲਾਇਆ ਹੋਇਆ ਕਿਉਂਕਿ ਕੋਠੀ ਬਹੁਤ ਸੋਹਣੀ ਆ ਭਾਈ। ਅਤੇ ਦੇਖੋ ਫਿਰ ਜਿਹੜੀ ਵਿੰਡੋ ਹੈ, ਵਿੰਡੋ 'ਤੇ ਬਾਰਡਰ ਜੋ ਬਣਾਇਆ ਹੋਇਆ, ਨੀਚੇ ਵੀ ਮੈਂ ਦਿਖਾਇਆ ਸੀਗਾ ਬਹੁਤ ਰੀਜਨਲ ਕੰਮ ਕਰਿਆ ਹੋਇਆ। ਇਹ ਛੋਟੀ ਛੋਟੀ ਗੱਲਾਂ ਘਰ ਨੂੰ ਬਹੁਤ ਸੋਹਣਾ ਬਣਾ ਦਿੰਦੀਆਂ। ਇੱਥੇ ਵੀ ਤੁਹਾਡੀ ਡਬਲ ਐਂਟਰੈਂਸ ਹੋ ਜਾਏਗੀ, ਆਪਾਂ ਮੇਨ ਐਂਟਰੈਂਸ ਤੋਂ ਹੀ ਚੱਲਦੇ ਅੰਦਰ। ਮੈਨੂੰ ਇਸ ਘਰ ਵਿੱਚ ਜਿਹੜੇ ਡਿਜ਼ਾਇਨ ਤੁਹਾਡੇ ਇਹ ਬਣਾਏ ਹੋਏ ਨੇ ਦਰਵਾਜ਼ਿਆਂ ਦੇ, ਬੜੇ ਸੋਹਣੇ ਲੱਗੇ ਮੈਨੂੰ। ਅਗੇਨ ਇਹਦੀ ਜੋ ਡਿਮੈਂਸ਼ਨ ਹੈ ਇਸ ਡਰਾਇੰਗ ਡਾਇਨਿੰਗ ਦੀ, 11x28 ਜੋ ਨੀਚੇ ਡਿਮੈਂਸ਼ਨ ਸੀਗੀ, 11x28 4x4 ਦੀ ਟੈਲ ਹੈ, ਫੋਲ ਸੀਲਿੰਗ 'ਤੇ ਡਿਜ਼ਾਇਨ, ਸਿੰਪਲ ਡਿਜ਼ਾਇਨ ਹੈ, ਕੋਈ ਇੱਦਾਂ ਦਾ ਡਿਜ਼ਾਇਨ ਨਹੀਂ ਹੈਗਾ ਵੀ 2-4 ਸਾਲ ਤੁਹਾਨੂੰ ਇੱਦਾਂ ਲੱਗੇ ਵੀ ਯਾਰ ਓਲਡ ਹੋ ਗਿਆ, ਸਿੰਪਲ ਡਿਜ਼ਾਇਨ ਹੈ। ਇੱਦਾਂ ਦੇ ਡਿਜ਼ਾਇਨ ਹਮੇਸ਼ਾ ਚੱਲਦੇ ਨੇ, ਕਈ ਸਾਲਾਂ ਤੋਂ ਚੱਲਦੇ ਆ ਰਹੇ ਨੇ ਅਤੇ ਕਈ ਸਾਲ ਹੋਰ ਚੱਲਣਗੇ। ਇਹ ਮੇਨ ਤੁਹਾਡੀ ਇੱਥੇ ਜੋ ਖਿੜਕੀ ਆ ਜਾਏਗੀ ਬਾਹਰ ਦਾ ਵਿਊ ਪਾਰਕ ਦਾ ਤੁਸੀਂ ਦੇਖ ਰਹੇ ਹੋ, ਕਿਆ ਬਾਤ ਹੈ ਜੀ। ਅਤੇ ਆਲਮੋਸਟ ਸੇਮ ਡਿਜ਼ਾਇਨ ਹੈ, ਮੈਂ ਜ਼ਿਆਦਾ ਟਾਈਮ ਨਹੀਂ ਲਾਵਾਂਗਾ ਹੁਣ ਕਿਉਂਕਿ ਵੀਡੀਓ ਬਹੁਤ ਲੰਬੀ ਬਣ ਜਾਂਦੀ ਹੈ। ਸੇਮ ਜੋ ਸਾਈਜ਼ ਆਪਾਂ ਨੇ ਕਿਚਨ ਦਾ ਨੀਚੇ ਦੇਖਿਆ ਸੀਗਾ ਉਹੀ ਸਾਈਜ਼ ਹੈ, ਮੈਂ ਇੱਕ ਜਸਟ ਤੁਹਾਨੂੰ ਵੀਡੀਓ ਇਹ ਦਿਖਾਉਣੀ ਚਾਹੁੰਦਾ ਵੀ ਉੱਪਰ ਵੀ ਸੇਮ ਬਣਿਆ ਹੋਇਆ ਹੈ, ਅਤੇ ਮੈਂ ਉਹੀ ਤੁਹਾਨੂੰ ਦੁਬਾਰਾ ਵੀਡੀਓ 7x12 ਇਹਦੀ ਡਿਮੈਂਸ਼ਨ ਸੇਮ ਡਿਜ਼ਾਇਨ 'ਤੇ ਸੇਮ ਕੰਮ ਕੀਤਾ ਹੋਇਆ, ਤੁਸੀਂ ਦੇਖੋ ਜਿਵੇਂ ਨੀਚੇ ਦਿਖਾਇਆ ਸੀਗਾ। ਥੋੜ੍ਹਾ ਜਿਹਾ ਐਕਸਟਰਾ ਵਰਕ ਜੋ ਇੱਥੇ ਕੀਤਾ ਹੋਇਆ ਮੈਂ ਤੁਹਾਨੂੰ ਦਿਖਾਉਣਾ, ਉਹ ਤੋਂ ਝਲਕੀ ਮਰਾਵਾਂਗਾ ਤੁਹਾਡੀ। ਆਹ ਦੇਖੋ ਸੇਮ ਬੈੱਡਰੂਮ ਨੀਚੇ ਜੋ ਸੀਗਾ, ਉਵੇਂ ਸਾਰਾ ਕੰਮ ਕੀਤਾ ਹੋਇਆ, ਕੋਈ ਤੁਹਾਨੂੰ ਕੰਮ 'ਚ ਕਮੀ ਨਹੀਂ ਆਏਗੀ। ਇਹ ਡਰੈਸਿੰਗ ਏਰੀਆ ਤਿਆਰ ਕੀਤਾ ਹੋਇਆ ਜੀ, ਇਹ ਕੋਮਨ ਵਾਸ਼ਰੂਮ ਜਿਵੇਂ ਨੀਚੇ ਦਿਖਾਇਆ ਸੀਗਾ ਮੈਂ, ਕੋਮਨ ਵਾਸ਼ਰੂਮ ਤੋਂ ਨਿਕਲਦੇ ਹਾਂ ਬਾਹਰ ਤਾਂ ਚੱਲਦੇ ਹਾਂ ਜੀ ਇੱਕ ਜੋ ਚੌਥਾ ਬੈੱਡਰੂਮ ਇਸ ਘਰ ਦਾ, ਇਹਦੇ ਵਿੱਚ ਥੋੜ੍ਹੀ ਜਿਹੀ ਚੇਂਜਿਸ ਹੋ ਜਾਏਗੀ। ਜਿਹੜਾ ਇਹ ਬੈੱਡਰੂਮ ਹੈ 13x10 ਇਹਦਾ ਸਾਈਜ਼ ਆ ਜਾਏਗਾ ਜੀ ਇੱਥੇ, ਕਿਉਂਕਿ ਇਹਦੇ ਵਿੱਚ ਸਾਹਮਣੇ ਤੁਸੀਂ ਵੁਡਨ ਵਰਕ ਦੇਖੋ, ਪੂਰਾ ਰੀਜਨਲ ਹੀ ਕਰਤਾ ਕੰਮ, ਫਿਨਿਸ਼ਿੰਗ ਬਹੁਤ ਵਧੀਆ, ਸਟੋਰੇਜ ਇੱਥੇ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਏਗੀ।
बहुत वधिया फिनिशिंग है। वो सनमाइका वगैरह वाला काम खत्म किया हुआ इस घर च। इधर भी थोड़ी जी वुडन वर्क किया हुआ जी। तो LED पैनल बाकी सारा सेम है जिवें ग्राउंड फ्लोर ते तुसीं देखिया सी। ये वॉशरूम आ गया। ये मैं जल्दी जल्दी तुहानूं सारा दिखा रहा है क्योंकि वीडियो बहुत लंबी बन जाती है। सेम डिटो है ग्राउंड फ्लोर, बस इत्थे बालकनी आ जाएगी बैक साइड ते। बालकनी दिखाउणा मैं तुहानूं, ये बालकनी आ गई। इत्थे तुसीं प्लांट्स वगैरह होर रख सकते हो। सो दोस्तों ये सी अपना फस्ट फ्लोर। आप छत पर चलते हैं दिखाने थोनू। इन फ्यूचर तुसीं होर भी एक दो कमरे बना सकते हो अगर थोनू जरूरत है। वैसे 4 बैडरूम आप ऑलरेडी दे रहे हैं जी। रेलिंग लगी हुई है नीचे तो लेके उपर तक। इतने भी छोटी जी स्टोरेज आ जाएगी, समान वगैरह इतने रख सकते हो। एक खिड़की आ जाएगी नाल मोमटी दे। देखो ना उपर तो किमें है। ये आ गई छत। तो होमलैंड हाइट्स थानू इतों नज़र आ जाएगियाँ। काफ़ी अच्छी तरह देखो, काफ़ी अच्छी लोकेशन मनी जाती है ये मोहाली दी। सो दोस्तों ये अपना अज का घर। तो जे वधिया लगी वीडियो तो लाइक कमेंट जरूर करो। 150 गज च यह घर बनया हुआ है, 77 सैक्टर च है। अपना खुद का बनाया हुआ घर है। तो तुसीं जदों मर्जी आके विजिट कर सकते हो। फोन कर दिओ आने तो पहला ता कि तुहानूं चाबी वगैरह आपां अरेंज कर दीए। चाबी तुहानूं सातों ही फड़नी पैनी है। सो लाइक करो, कमेंट करो जी। धन्यवाद।